चैरियां च मेले लगदे। एक मिनट, खास बंदे नाल तो मैं तुहानू मिलाया ही नहीं, मेरे गुरु जी नाल। ये ओ ने जिन्हां दी भविखवाणी अज तक एक भी सच नहीं हुई, पर फिर भी रश इन्हां दे कोल विरमल बाबे तो भी ज्यादा आंदा। होर तां होर, ओह इन्हां ने तां जस साहब दीआं वी पूछां चकाईआं ने। बाबा जी, मेरा हाथ देख के दस दोगे कि मेरे केस दा की बनूगा? हाँ जी हाँ जी, तुसीं बैठो, बस एक मिनट चाह बन गई है। चा किते नहीं जा रही तेरी चा? आ की तेरे हाथ से तो लकीर ही है नी? बाबा जी हाथ पुट्ठा है। काका काम तो का तेरा बन जूगा, रुपया लगूगा 210। 210? बाबा जी 200 तो समझ आ गया, पर आ दसदा की मतलब है? ओ देख काका, हुन तू इत्थे बैठे है ते चाह भी ते पिएगा। अच्छा, ओ साडा साइड बिजनेस ते चाह बनांदा ही है। अच्छा। ओ इन्नी कु गल, देख असी ने इत्थे 3 साल तो चाह बना रहे है, 3। बाबा जी 4 है। ओ ले 3। पर बाबा जी एक गल दसो, बाकी वकील ता लखां रुपए लैंदे है, तुसी 200 रुपए च किद्दां काम सार देना? ਉਹ ਬਾਕੀ ਵਕੀਲ ਤਾਂ ਡਿਗਰੀਆਂ ਲੈ ਕੇ ਆਉਂਦੇ ਨੇ, ਅਸੀਂ ਤਾਂ ਭੈਣ ਵਿਆਹੀ ਆ। ਉਹ ਤੈਨੂੰ ਅੰਦਰ ਦੀ ਗੱਲ ਦੱਸਾਂ ਜੱਜ? ਹਾਂਜੀ। ਉਹ ਜੀਜਾ ਹੈ ਮੇਰਾ। ਫਿਰ ਤਾਂ ਮੈਨੂੰ ਚੋਰੀ ਦੇ ਕੇਸ 'ਚੋਂ ਬਰੀ ਕਰਾ ਦੋਗੇ ਨਾ? ਚੋਰੀ ਦਾ? ਉਹ ਮੈਂ ਤਾਂ ਤੈਨੂੰ ਮਰਡਰ ਦੇ ਕੇਸ 'ਚੋਂ ਬਾਹਰ ਕਢਾ ਦੂੰ, ਪਰ ਰੁਪਈਆ ਲੱਗੂਗਾ 10,000। 10,000? ਪਰ ਹੁਣੀ ਤਾਂ ਤੁਸੀਂ 200 ਰੁਪਏ ਕਹਿ ਰਹੇ ਸੀ। ਉਹ ਕਾਕਾ, ਉਹਦਾ ਤੈਨੂੰ ਬਾਬਿਆਂ ਦੀ ਕੀਮਤ ਦਾ ਹੀ ਕੀ ਪਤਾ ਸੀ? ਨਾਲੇ ਮੈਨੂੰ ਤਾਂ 200 ਹੀ ਬਚਣਾ, ਬਾਕੀ ਪੈਸੇ ਤਾਂ ਭੈਣ ਲੈ ਜੂਗੀ। ਅੱਛਾ ਚਲੋ ਠੀਕ ਹੈ ਬਾਬਾ ਜੀ, ਮੈਂ ਹੁਣੇ ਪੈਸੇ ਲੈ ਕੇ ਆਉਣਾ। ਚੰਗਾ ਜੀ ਜਾ। ਇਹ ਜੱਜ ਸਾਹਿਬ ਦਾ ਫੇਵਰੇਟ ਕੇਸ ਹੈ। ਜੱਜ ਸਾਹਿਬ ਇਸ ਕੇਸ ਨੂੰ ਕਦੀ ਸੋਲਵ ਕਰਨਾ ਹੀ ਨਹੀਂ ਚਾਹੁੰਦੇ। ਵੈਸੇ ਇਹ ਕੇਸ ਮੋਸਟਲੀ ਸੋਲਵ ਹੋ ਚੁੱਕੇ, ਪਰ ਜੱਜ ਸਾਹਿਬ ਹਰ ਵਾਰ ਉਹੀ ਕੰਮ ਕਰਦੇ ਨੇ, ਤਾਰੀਖ ਤੇ ਤਾਰੀਖ, ਤਾਰੀਖ ਤੇ ਤਾਰੀਖ। ਤੁਹਾਨੂੰ ਮੈਂ ਕਿੰਨੀ ਵਾਰੀ ਕਿਹਾ, ਟੈਨਸ਼ਨ ਲੈਣ ਦੀ ਕੋਈ ਲੋੜ ਨਹੀਂ, ਤੁਸੀਂ ਕੇਸ ਜਿੱਤਿਆ ਸਮਝੋ। ਜਿੱਤਿਆ ਨੂੰ ਮੈਂ ਕਿਹੜਾ ਗੋਲਡ ਮੈਡਲ ਜਿੱਤ ਕੇ ਆਈ ਹਾਂ? ਉਹਨਾਂ ਤੇ ਮੈਂ ਕੇਸ ਨਹੀਂ ਜਿੱਤਣਾ ਜਿੰਨਾ ਮੇਰਾ ਕਿਰਾਇਆ ਲੱਗ ਗਿਆ। ਵੈਸੇ ਜੱਜ ਸਾਹਿਬ, ਤੁਸੀਂ ਮੇਰਾ ਇੱਕ ਕੰਮ ਕਰੋਗੇ? ਦੱਸੋ। ਤੁਸੀਂ ਨਾ ਮੈਨੂੰ ਇੱਥੇ ਕਮਰਾ ਹੀ ਲੈ ਦਿਓ, ਕਿਉਂਕਿ ਰੋਜ਼ ਅਪ ਡਾਊਨ ਕਰਕੇ ਮੇਰਾ ਬੀਪੀ ਡਾਊਨ ਹੋ ਗਿਆ। ਮੇਰਾ ਤੇ ਆਪ ਦਿਲ ਕਰਦਾ ਕਿ ਮੈਂ ਤੁਹਾਨੂੰ ਕਮਰਾ ਲੈ ਕੇ ਦਵਾਂ, ਫਿਰ ਮੈਂ ਕਹਾਂ ਕਿ ਤੁਸੀਂ ਗੁੱਸਾ ਹੀ ਨਾ ਕਰ ਜਾਓ। ਕੀ? ਨਹੀਂ ਨਹੀਂ, ਮਤਲਬ ਕਿ ਤੁਸੀਂ ਆਣ ਜਾਣ ਦੀ ਟੈਨਸ਼ਨ ਨਾ ਲਓ, ਮੈਂ ਤੁਹਾਨੂੰ ਘਰੋਂ ਹੀ ਪਿਕ ਕਰ ਲਿਆ ਕਰਾਂਗਾ। ਮੈਂ ਕਾਲਜ 'ਚ ਨਹੀਂ ਜਾਂਦੀ ਜਿਹੜਾ ਤੁਸੀਂ ਮੈਨੂੰ ਘਰੋਂ ਪਿਕ ਕਰੋਗੇ। ਤੁਸੀਂ ਮੈਨੂੰ ਕੇਸ ਦਾ ਦੱਸੋ, ਨਹੀਂ ਤਾਂ ਮੈਂ ਹਾਈ ਕੋਰਟ 'ਚ ਅਪੀਲ ਕਰੂੰਗੀ। ਦੱਸੋ, ਮੇਰੇ ਹੁੰਦਿਆਂ ਤੁਸੀਂ ਹਾਈ ਕੋਰਟ ਕਿਉਂ ਜਾਣਾ? ਤੁਸੀਂ ਟੈਨਸ਼ਨ ਨਾ ਲਓ, ਤੁਸੀਂ ਬਸ ਜਾ ਕੇ ਲੱਡੂ ਵੰਡੋ। 50 ਵਾਰ ਵੰਡ ਚੁੱਕੀ, ਪੂਰੀ ਗਲੀ ਨੂੰ ਸ਼ੂਗਰ ਹੋ ਗਈ, ਪਰ ਮੇਰੇ ਕੇਸ ਦਾ ਕੋਈ ਰਿਜ਼ਲਟ ਹੀ ਨਹੀਂ ਆਇਆ, ਤੇ ਮੇਰੇ ਕੋਲ ਨਹੀਂ ਹੁੰਦਾ ਰੋਜ਼ੋ। ਤੁਸੀਂ ਬਹੁਤ ਟੈਨਸ਼ਨ ਲੈ ਰਹੇ ਹੋ, ਤੁਸੀਂ ਜਦੋਂ ਕਰਵਾਉਂਦੇ ਨਾ ਇੱਥੇ, ਇਹ ਨਾ ਸੋਚ ਕੇ ਆਇਆ ਕਰੋ ਕਿ ਮੈਂ ਕੇਸ ਲੜਨ ਚੱਲੀ ਹਾਂ, ਤੁਸੀਂ ਇਹ ਸੋਚ ਕੇ ਆਇਆ ਕਰੋ ਕਿ ਮੈਂ ਡੇਟ ਤੇ ਚੱਲੀ ਹਾਂ। ਕੀ ਬਕਵਾਸ ਕਰ ਰਹੇ ਹੋ ਜੱਜ ਸਾਹਿਬ? ਨਹੀਂ ਨਹੀਂ, ਮੇਰਾ ਮਤਲਬ ਕਿ ਤਰੀਕ ਤੇ, ਤਰੀਕ ਨੂੰ ਅੰਗਰੇਜ਼ੀ 'ਚ ਡੇਟ ਕਹਿੰਦੇ ਆ। ਥੈਂਕ ਯੂ। ਲਓ ਜੀ, ਉਹ ਕੀ ਗੱਲ, ਅੱਜ ਰਾਹੂ ਕੇਤੂ ਵਾਰੀ ਖੜੇ ਨੇ, ਕੇਸ ਸ਼ੁਰੂ ਨਹੀਂ ਹੋਇਆ ਹਾਲੇ। ਕਿੱਥੇ ਭਰਾਵਾ, ਹਾਲੇ ਤਾਂ ਸਾਡੀ ਵਾਰੀ ਵੀ ਨਹੀਂ ਆਈ। ਓ ਲੈ, ਵਾਰੀ ਨੂੰ ਆਪਾਂ ਇੱਥੇ ਹੁਣ ਬਾਂਦਰ ਕਿੱਲਾ ਖੇਡਦੇ ਪਏ ਹਾਂ, ਤੇ ਨਾਲੇ ਇੱਦਾਂ ਦਾ ਵੀ ਕਿਹੜਾ ਕੇਸ ਚੱਲ ਰਿਹਾ?
जिन्हों इन्ना टाइम लग रहा है ओही केस जिन्हों कदे कदे जज साहब शाम नू भी कर देंदे ने जज साहब ओनू पता नहीं इत्थे क्यों बुला लेंदे ने प्यार लगदा प्यार दा केस है कोई ना मैनू कहा सी चाह च मिठा ज्यादा पा दी इदा मिठा ते मैं हुण अंदर जाके करता सबूत हजे भी है जेड़ा कि चंगी तरह साडे तक पहुंचया नहीं अच्छा ओ देखी किते अपना ना टुटवाली कर सजना चेती चेती केस सॉल्व कर सजना ते नाले फड़ अपनी मिठी गुड़ाली चा सजना तेरा इत्थे कोई नहीं काम बाहर जाके कर सजना जब दफा हो बाहर जाके मार सजना ओ मैं दीदी नू लाउन लगा कोल सजना अज वड देने लगे तेरे पर सजना ऑर्डर ऑर्डर आज दा केस एथे ही मुलतवी कीता जांदा इस केस दी बाकी कारवाई ओदो कीती जाएगी जदों साडा दिल चाहेगा ऑर्डर ऑर्डर आज की है सर आज बुधवार है मूर्ख इंसान मैं तेनू बार नहीं पूछे मैं पूछ रहा केस की है केस बारे दस रुको जस साहब लगता है ज्यादा अगे आ गया मैं दसदा इसका केस की है आज का केस बहुत ही सोहना है सोना केस तो मैं भी देख रहा तू आज दे केस बारे दस छो जज साहब इन्हों की पता होना क्यों मैनू क्यों नहीं पता होना मैंडी जी थानू पता है थोड़े तो मेरे च एक चीज सेम है ओ की? मैं थानू प्यार करदा तुसी मेरे तो नफरत करते हो ते एदे विच मिलदा की है करदा करदा बस प्यार ते नफरत नहीं मिलदी ओ भी मिल जूगी हौली हौली ओ तू दस केस की आज दा तेरी अख दा कैंट निशाना 302 बनजू कोर्ट च हाजिर हो लुडिया पाई ऑब्जेक्शन मिलोड मेरे मोगल की बेइज्जती की जा रही है ना अगे केड़े दे झंडे झूलन डे ने सॉरी सर अगे तो नहीं करदा हाँ अगे तो इदा की गल मेरे कान च कहनी है, है? ते मैं भी अगे कहूँगा वैसे गल अच्छी सी लुडिया पाने वाली जैसा मेरे होंदे हुए तुसी मेरे मोकल की बेइज्जती नहीं कर सकते वैसे डॉलर जी इन्ना गुस्सा तो तुसी कभी अपनी बेइज्जती ते नहीं किया जिन्ना इन्हां दी ते कर रहे हो फिर इन्हें पैसे नहीं ना देने ओ तू मेरे वाल लगे ओदे वाल तुवाड़े वाल जनाब ए केड़ा मेरे वाल होया उंगल तू उधर कर रहे है अखा ते तुवाड़े वाल ने ना एही अखा कढ़ देनी ने वैसे भी तुवाड़े नाल रह के इन्हां ने की खटिया है ना तो तुसी आप केस जितना है ते ना इन्हां नू जितन देना जितन लई ओ आंदे ने जिन्हां नू हारन दा डर होवे ते सुख नाल इन्हां दा हार वाला डर तां लथिया होया है
ਇਹ ਤਾਂ ਅੱਜ ਦੇ ਕੇਸ ਤੋਂ ਬਾਅਦ ਹੀ ਪਤਾ ਚੱਲੇਗਾ। ਜੱਜ ਸਾਹਿਬ, ਮੇਰੇ ਵਕੀਲ ਮੇਰੇ ਦੋਸਤ ਦਾ ਕਹਿਣਾ ਹੈ, ਜਿੱਦਾਂ ਚੁੰਨੀ ਦੇ ਨਾਲ ਗੋਟਾ ਹੁੰਦਾ, ਬਿਨ ਪੈਂਦੇ ਦੇ ਲੋਟਾ ਹੁੰਦਾ, ਖਾ ਖਾ ਕੇ ਬੰਦਾ ਮੋਟਾ ਹੁੰਦਾ, ਸਪੋਰਟਸ 'ਚ ਹਰ ਪਲੇਅਰ ਦਾ ਕੋਟਾ ਹੁੰਦਾ, ਉੱਦਾਂ ਹੀ ਸਾਡੇ ਮਹਿਕਮੇ 'ਚ ਵੀ ਇੱਕ ਕੋਟਾ ਹੋਣਾ ਚਾਹੀਦਾ। ਵਾਹ ਜਨਾਬ, ਪਰ ਇਹ ਲਾਈਨਾਂ ਤੇ ਮੈਂ ਤੁਹਾਨੂੰ ਲਿਖ ਕੇ ਨਹੀਂ ਦਿੱਤੀਆਂ, ਤੁਸੀਂ ਕਿੱਥੋਂ ਬੋਲ ਦਿੱਤੀਆਂ? ਉਹ ਤੂੰ ਮੈਨੂੰ ਸਮਝ ਕੀ ਰੱਖਿਆ, ਮੈਂ ਵੀ ਇੰਟੈਲੀਜੈਂਟ ਹਾਂ, ਇਹ ਲਾਈਨਾਂ ਮੈਂ ਹੀ ਲਿਖੀਆਂ ਨੇ। ਹਾਂ, ਵਟਸਐਪ ਤੋਂ ਦੇਖ ਕੇ। ਏ ਮੈਂਟੀ ਜੀ, ਤੁਹਾਨੂੰ ਕਿੱਦਾਂ ਪਤਾ? ਜੱਜ ਸਾਹਿਬ, ਉਹ ਐਕਚੁਅਲੀ ਗਲਤੀ ਨਾਲ ਸੈਂਡ ਹੋ ਗਿਆ ਸੀ। ਜੱਜ ਸਾਹਿਬ, ਇਹ ਛੱਡੋ, ਲਾਈਨਾਂ ਕਿੱਥੋਂ ਆਈਆਂ? ਇਹ ਦੇਖੋ, ਸਹੀ ਟਾਈਮ ਤੇ ਸਹੀ ਜਗ੍ਹਾ ਫਿੱਟ ਹੋਈਆਂ। ਵੈਸੇ ਮੈਂਟੀ ਜੀ, ਮੇਰਾ ਨੰਬਰ ਵੀ ਤੁਹਾਡੇ ਕੋਲ ਹੈਗਾ, ਤੁਸੀਂ ਮੈਨੂੰ ਨਹੀਂ ਭੇਜੀਆਂ ਇੱਦਾਂ ਦੀ ਕਦੀ ਲਾਈਨਸ? ਸਰ, ਤੁਹਾਡਾ ਨੰਬਰ ਬਲੌਕ ਹੈ ਨਾ, ਇਸ ਕਰਕੇ ਸ਼ੋਅ ਨਹੀਂ ਹੁੰਦੇ ਮੈਸੇਜ। ਬਲੌਕ ਕੀਤਾ ਹੈ? ਮੈਂ ਵੀ ਕਹਾਂ, ਮੇਰੇ ਗੁੱਡ ਮਾਰਨਿੰਗ ਵਾਲੇ ਮੈਸੇਜ ਇਹਨਾਂ ਤੱਕ ਪਹੁੰਚਦੇ ਕਿਉਂ ਨਹੀਂ? ਜੱਜ ਸਾਹਿਬ, ਅਸੀਂ ਕੇਸ ਅੱਗੇ ਸ਼ੁਰੂ ਕਰੀਏ। ਮੇਰਾ ਕਹਿਣਾ ਹੈ ਕਿ ਜੇ ਇੱਥੇ ਸਰਕਾਰ ਸਾਰਿਆਂ ਨੂੰ ਨੌਕਰੀ ਵੰਡਣ ਲੱਗ ਗਈ ਤਾਂ ਪੜ੍ਹੇ ਲਿਖੇ ਬੰਦਿਆਂ ਦਾ ਕੀ ਹੋਵੇਗਾ? ਚਲੋ ਮੰਨ ਲਈਏ ਕਿ ਇਹਨਾਂ ਨੂੰ ਟ੍ਰੈਫਿਕ ਪੁਲਿਸ ਦੀ ਨੌਕਰੀ ਦੇ ਦਿੱਤੀ ਜਾਂਦੀ ਹੈ। ਗ੍ਰੀਨ ਲਾਈਟ ਹੋਣ 'ਤੇ ਜੇ ਕਿਤੇ ਇਹਨਾਂ ਨੇ ਧਮਾਲ ਪਾ ਦਿੱਤੀ, ਉੱਥੇ ਤਾਂ ਗੱਡੀਆਂ 'ਚ ਗੱਡੀਆਂ ਵੱਜ ਜਾਣਗੀਆਂ। ਜੈਸਾ ਬਸੀ, ਕਿਹੜਾ ਪਾਗਲ ਆ ਜਿਹੜੇ ਚੌਂਕ 'ਚ ਖੜੇ ਹੋ ਕੇ ਭੰਗੜਾ ਪਾਉਣਾ ਸ਼ੁਰੂ ਕਰ ਦਿਆਂਗੇ। ਤੇਰੀ ਪੱਗ ਵਿਸ਼ ਕੀ ਨਾ ਤੇਰੀ, ਲੋਕਾਂ ਪਾਣੇ ਮੋਰ ਕੂਕਿਆ। ਉਹ ਅਸ਼ਕੇ ਜੀ, ਚੁੱਪ ਕਰੋ, ਆਹ ਦੇਖ ਲਓ ਜੱਜ ਸਾਹਿਬ, ਆਹ ਹਾਲ ਨੇ ਇਹਨਾਂ ਦੇ। ਇਹਨਾਂ ਨੇ ਆਪ ਤਾਂ ਕੀ ਹਟਣਾ, ਦੂਜਿਆਂ ਨੂੰ ਵੀ ਨਾਲ ਹੀ ਮਗਰ ਲਾ ਲੈਣਾ ਹੈ। ਜੈਸਾ, ਮੈਨੂੰ ਢੋਲੀ ਦੀ ਸੌਂ ਲੱਗੇ ਜੀ, ਮੈਂ ਪਾਉਣਾ ਨਹੀਂ ਸੀ, ਇਹ ਤਾਂ ਆਪੇ ਪੈ ਗਿਆ ਜੀ। ਉਹੀ ਕਿਹੜਾ ਕੁੱਤਾ ਜਿਹੜਾ ਆਪੇ ਪੈ ਗਿਆ? ਨਹੀਂ ਵੈਸੇ, ਇਹਨਾਂ ਦੀ ਇਸ ਗੱਲ ਨਾਲ ਮੈਂ ਸਹਿਮਤ ਹਾਂ, ਭਈ ਧੌਣ ਮੇਰੀ ਬੇਸ਼ੱਕ ਨਹੀਂ ਸੀ ਹਿੱਲੀ, ਪਰ ਛੀਤੇ ਮੇਰੇ ਪੈਰ ਹਿੱਲੇ ਸੀ। ਆਰਡਰ ਆਰਡਰ ਆਰਡਰ, ਅੱਗੇ ਵਧੋ। ਕਿੱਧਰ ਮੂੰਹ ਚੱਕਿਆ ਹੈ? ਉਹ ਕੇਸ ਵੱਲ ਅੱਗੇ ਵਧਣ ਨੂੰ ਕਿਹਾ ਹੈ, ਇਹਨਾਂ ਵੱਲ ਤੇ ਅੱਗੇ ਮੈਂ ਵੀ ਵੱਧ ਸਕਦਾ। ਸੌਰੀ ਸਰ। ਕੀ ਸਰ? ਹਾਏ ਹਾਏ, ਜਿੰਨੀ ਸੌਰੀਆਂ ਤੁਸੀਂ ਦਿਨ 'ਚ ਕਹਿੰਦੇ ਹੋ ਨਾ, ਤੁਸੀਂ ਤਾਂ ਮੱਥੇ 'ਤੇ ਲਿਖਵਾ ਲਓ। ਉਹ ਵੀ ਲਿਖਵਾਈ ਸੀ, ਪਰ ਹੈਂਡਰਾਈਟਿੰਗ ਇੰਨੀ ਮਾੜੀ ਸੀ, ਲੋਕ ਕਹਿੰਦੇ ਆਹ ਕੀ ਲਿਖਿਆ, ਕਹਿੰਦੇ ਸੌਰੀ। ਫਿਰ ਇਹਨਾਂ ਨੇ ਸੋਚਿਆ, ਜੇ ਬੋਲ ਕੇ ਹੀ ਮੰਗਣੀ ਹੈ ਤੇ ਲਿਖਵਾਉਣ ਦਾ ਕੀ ਫਾਇਦਾ। ਜੱਸਾ, ਅਸੀਂ ਕੇਸ ਅੱਗੇ ਵਧਾਈਏ। ਮੈਂ ਸਰਕਾਰ ਵੱਲੋਂ ਭੇਜੇ ਗਏ ਨੁਮਾਇੰਦੇ ਨੂੰ ਘਟਕੜੇ ਵਿੱਚ ਬੁਲਾਉਣਾ ਚਾਹਾਂਗੀ। ਬੁਲਾਇਆ ਜਾਵੇ। ਦੇਖੋ ਜੀ, ਅਸੀਂ ਤੇ ਜਨਤਾ ਦੀ ਮਦਦ ਲਈ ਬੈਠੇ ਹਾਂ, ਸਾਨੂੰ ਦੱਸੋ ਕਿ ਕੀ ਸ਼ਿਕਾਇਤ ਆ। ਅਸੀਂ ਵਾਅਦਾ ਕਰਦੇ ਹਾਂ ਕਿ ਤੁਹਾਡੀ ਸ਼ਿਕਾਇਤ ਸਰਕਾਰ ਤੱਕ ਜ਼ਰੂਰ ਲੈ ਕੇ ਜਾਵਾਂਗੇ। ਨੇਤਾ ਸਿਰਫ ਵਾਅਦੇ ਕਰਦੇ ਆ, ਪੂਰੇ ਨਹੀਂ ਕਰਦੇ। ਮੈਂ ਉਦਾਂ ਦਾ ਨੇਤਾ ਨਹੀਂ ਆ। ਜੈ ਸਾਹਿਬ, ਦੱਸੋ ਇਹਨਾਂ ਨੂੰ। ਲੈ ਦੱਸ ਯਾਰ, ਤੂੰ ਆਪ ਦੱਸ ਦੇ, ਤੂੰ ਥੱਥਾ ਆ। ਜਨਾਬ, ਅਸੀਂ ਹਰ ਮੌਕੇ ਲੋਕਾਂ ਦਾ ਮਨੋਰੰਜਨ ਕਰਦੇ ਹਾਂ ਜੀ, ਚਾਹੇ ਕਬੱਡੀ ਦਾ ਮੈਚ ਹੋਵੇ ਜੀ, ਚਾਹੇ ਰੈਲੀ ਹੋਵੇ, ਇੱਥੋਂ ਤੱਕ ਕਿ ਪੰਜਾਬ ਵਿੱਚ ਜਿੱਡਾ ਮਰਜ਼ੀ ਮੈਚ ਹੋਵੇ ਜੀ, ਅਸੀਂ ਤਾਂ ਜੀ ਨੱਚ ਨੱਚ ਕੇ ਜ਼ਮੀਨ ਪੱਧਰੀ ਕਰ ਦਿੰਦੇ ਹਾਂ। ਇੰਨੀਆਂ ਖੱਲੀਆਂ ਤਾਂ ਜੀ ਖਿਡਾਰੀਆਂ ਦੇ ਨਹੀਂ ਪੈਂਦੀਆਂ ਜਿੰਨੀਆਂ ਸਾਡੇ ਪੈਂਦੀਆਂ। ਤੇ ਤੁਸੀਂ ਕੀ ਚਾਹੁੰਦੇ ਹੋ, ਕੋਹਲੀ ਨੂੰ ਬਾਹਰ ਬਿਠਾ ਕੇ ਤੁਹਾਨੂੰ ਖੁੰਡੇ ਦੀ ਜਗ੍ਹਾ ਬੈਟ ਫੜਾ ਦਈਏ? ਉਹ ਮੈਡਮ ਜੀ, ਤੁਸੀਂ ਇੱਕ ਵਾਰੀ ਮੌਕਾ ਦੇ ਕੇ ਤਾਂ ਦੇਖੋ, ਜੇ ਅਸੀਂ ਹਾਰ ਗਏ ਨਾ ਤਾਂ ਖੁੰਡੇ ਮਾਰ ਮਾਰ ਕੇ ਦੇਖੀ ਟਰਾਫੀ ਕਿੱਦਾਂ ਖੁੰਡੇ। ਇੰਨੀ ਛੋਟੀ ਜਿੰਨੀ ਗੱਲ ਤੇ ਤੁਸੀਂ ਖੁੰਡਾ ਚੁੱਕ ਲਿਆ, ਅਸੀਂ ਉੱਥੇ ਖੇਡਣ ਜਾਣਾ ਹੈ, ਲੋਕਾਂ ਨੂੰ ਫੱਟਣ ਕਰਨ ਨਹੀਂ। ਮੈਂਡੀ ਜੀ, ਜੇ ਤੁਸੀਂ ਕਹਿੰਦੇ ਜੇ ਤੇ ਆਪਾਂ ਇਹਨਾਂ ਨੂੰ ਬੱਚਿਆਂ ਦੇ ਸਕੂਲ ਵਿੱਚ ਨੌਕਰੀ ਲਵਾ ਦਿੰਦੇ ਆ। ਲਓ, ਫਿਰ ਤਾਂ ਉੱਥੇ ਛੱਪੜ ਹੀ ਬਣ ਜਾਏਗਾ। ਉਹ ਕਿਉਂ? ਉੱਥੇ ਬੱਚਿਆਂ ਸਾਹਮਣੇ ਇਹਨਾਂ ਨੇ ਛੀਛੀ ਕਰੀ ਜਾਣਾ ਤੇ ਬੱਚਿਆਂ ਨੇ ਸੁਸੂ ਦਾ ਸਲਾਬ ਲਿਆ ਦੇਣਾ। ਆਬਜੈਕਸ਼ਨ ਮੀ ਲੋਰਡ, ਇਹ ਸੀਸੀ ਕਰਨ ਨਾਲ ਸੁਸੂ ਥੋੜਾ ਆ ਜਾਂਦਾ। ਉਹ ਡੋਲਰ ਸਾਹਿਬ, ਇਦਾਂ ਹੀ ਹੁੰਦਾ, ਜਦੋਂ ਸਾਡੇ ਆਪਣੇ ਨਿਆਣੇ ਸੁਸੂ ਨਹੀਂ ਨਾ ਕਰਦੇ, ਸਾਡੀਆਂ ਜਨਾਨੀਆਂ ਸਾਡੇ ਕੋਲੇ ਛੱਡ ਜਾਂਦੀਆਂ।
फिर असीं उन्हां नूं बोलियां पा पा के जिन्ना टाइम सीसी नहीं ना करदे उन्ना टाइम उह पेशाब नहीं करदे जी। चलो बच्चियां दे स्कूल नूं छड्डो, आपां इन्हां नूं किसे सरकारी हस्पताल विच कंपाउंडर जां हेल्पर दी नौकरी लवा दिंदे। नहीं नहीं जी, मैनूं टीके तों बहुत डर लगदा। टीका ते ओदे लगना है जेड़ा बीमार है। सिंपल, जिस तरह डगा फड़ीदा है उवें टीका फड़ के ते ठा करके ला देना। ते जे किते टीके दी बीट तेज हो गई इन्होंने तो टोल ही पाड़ देना। जस साहब, मेरे मोगल दी बहुत ज्यादा बेइज्जती हो रही है। ऑर्डर ऑर्डर। एक मिनट एक मिनट, तुहानू लग रहा कि तुहाडी बेइज्जती हो रही है? नहीं जैसे भाई, तो नॉर्मल गल्लां चलदियां जी। हे दुआ च बेइज्जती तो मेरे घरे हो जाती। लो जनाब, तुहाडे तो वध बेइज्जती सहन करन वाला बंदा भी मैं वेख लिया। ऑर्डर ऑर्डर ऑर्डर। घट्टो घट तू तो उन्हां दी तारीफ कर लिया कर। आपां इदां करदे कि आपां केस फेक इस दिन लड़ लांगे, फेक इस दिन कर लांगे। तुसी ना पहलो एक दूजे दीआं तारीफां कर लो, अंताक्षरी खेल लो तारीफां दी। सॉरी सर। जस साहब, मेरे मोकिल दा कहना है कि इन्हां ने सभ्याचार नूं सांभ के रख्या है, तो बुढ़ापे च इन्हां नूं कौन सांभेगा? इसलिए इन्हां नूं नौकरी दित्ती जाए ते इन्हां दी बुढ़ापे दी पेंशन लाई जाए। सर, बुढ़ापे विच इन्हां नूं इन्हां दे बच्चे सांभणगे? इह तां जवानी वेले नहीं सांभदे, बुढ़ापे विच की सांभणगे? जस साहब, केस तां जे चल रहा है, तुसीं की लिखण लगे हो? यार तेनू चंगा भला पता, लिखन नहीं लगा, चेक करन लगा। कई बार एंड च चलदा ही नहीं हुंदा। फिर सर, पेन ते बहुत वधिया चलदा है। वधिया ते चलना ही होया। कॉलेज टाइम मेरी एक्स ने मैनू ये दिता सी। जो साहब, मेरी तो करंटी नहीं हैगी, थोड़ी एक्स भी है। हैंडसमनेस भी कोई चीज होंगी ना। क्यों मैंडी जी? हाँ जी हाँ जी जस साहब, तुसी तो है गई हो। एक तो हैंडसम। कदी कदी दिल रखने वास्ते ना झूठ बोलना पड़ता। जैसा मैनू पूरा यकीन है, इत्थे बैठे सारे लोग मेरे मोकिल नाल एग्री करनगे। किनू किनू लगता है कि मेरे मोकिल नाल गलत हो रहा है? प्लीज खड़े होके दसो। सर, इन्हां नाल तां इन्हां दे घर दे नहीं खड़दे, इन्हां ने कित्थे खड़ना? जैसा मैनू पूरा यकीन सी, उपर वाला कदी मेरे नाल गलत नहीं होंदेगा। हाँ जी भाजी, की कहना चाहोगे तुसी मेरे दोस्त बारे? तां बाथरूम करन वास्ते खड़ा होया सी ते सारे फैसले मैं जस साहब साडे कट्टन रखे ने। मारो जी सीटी नाल बाथरूम जा दफा हो। जत साहब, इधर भी ध्यान दे दो। ऐवें मैंडी जी सारा मूड ही खराब कर देते ने। बाकी ध्यान की गल ना करो, मेरा ध्यान तो रहिंदा ही तुहाडे वल है। मैं केस की गल कर रही हूँ जत साहब। मैं तुहाडा दर्द समझ सकता हाँ, पर तुहानू इहदे वास्ते मेहनत करनी पैनी है। ओए किन्ने भंगड़े वाले बाहर तुरे जांदे आ, तुसीं कदी बाहर का ट्राई नहीं किया? जत साहब, बाहर जाना कड़ा सौखा पिया जी। मैं एक बारी पंजाबी सिंगर ने फैल लाई सी जी, यूके दी एम्बेसी च जो गया ना, उत्थे गोरी मैनू कहिंदी झूमर पा के दिखा। मैं जो झूमर पाया ना जी, मैनू कहिंदी तेरियां फसलां टेढ़ियां होंदियां। उन्हें मेरा वीजा रिजेक्ट करता जी। जिवें मिस्टर डॉलर बिना तैयारी तो केस लड़न लई आ जांदे ने, ते तुसी वी उवें ते नहीं चले गए सी? जैसा गल इन्हां दी हो रही है, इह मैनू विच क्यों लिया रहे ने? ऑर्डर। वैसे गल मैंटी जी बिल्कुल ठीक कह रहे ने, आना तू बिना तैयारी तो ही है। अब जैसा मैं पूरी तैयारी कीती है, हुन इन्हां नूं कहो कि मेरे दोस्त नूं बैंक च जॉब दित्ती जाए।
यार तू आप क्यों नहीं कहता तेरी ओदे नाल बोल चल बंद है जे बैंक दे विच नौकरी मिल जांदी ते इन्हां ने तो बोली पा देनी सी बारे बरसी खटन गया सी खटके लियांदा आटा आजो सारियां दा जीरो बैलेंस तक खोल दईए खाता मैं किसी दा खाता सवा खलाउणा जी मेरा तां आपदा खाता नहीं खुल्लिया सर एने इन्हां नूं प्रोग्राम मिलदे ने ब्याह शादियां दे उत्थे इन्हां नूं सिर्फ पैसे ही नहीं मिलदे सगों उपरों होर भी बहुत कुछ मिल जांदा है ਉੱਪਰੋਂ ਨੂੰ ਮੈਡਮ ਅਸੀਂ ਵਾਜੇ ਵਾਲੇ ਆ ਜਿਹੜੇ ਸਾਨੂੰ ਉੱਪਰੋਂ ਆਉਂਦੇ ਆ ਸਾਡੀ ਤਾਂ ਉੱਕੀ ਪੁੱਕੀ ਦਿਹਾੜੀ ਹੁੰਦੀ ਆ 1000-1500 2-250 ਦਾ ਸਾਡਾ ਤੇਲ ਲੱਗ ਜਾਂਦਾ ਵਾ ਲੱਤਾਂ ਦੀ ਮਾਲਿਸ਼ ਵਾਸਤੇ ਦੇਖੋ ਜੈ ਸਾਹਿਬ ਮੇਰੇ ਮੌਕੇ ਨਾਲ ਕਿੰਨੀ ਮਾੜੀ ਹੁੰਦੀ ਹੈ ਮੈਂ ਅਦਾਲਤ ਨੂੰ ਦਰਖਾਸਤ ਕਰਨਾ ਚਾਹਾਂਗਾ ਕਿ ਮੇਰੇ ਦੋਸਤ ਨੂੰ ਵਧੀਆ ਸੈਲਰੀ ਵਾਲੀ ਨੌਕਰੀ ਦਿੱਤੀ ਜਾਏ ਤੇ ਰਿਟਾਇਰਮੈਂਟ ਤੋਂ ਬਾਅਦ ਪੈਨਸ਼ਨ ਤਾਂ ਕਿ ਇਹਨਾਂ ਤੇ ਇਹਨਾਂ ਦੀ ਫੈਮਿਲੀ ਦਾ ਗੁਜ਼ਾਰਾ ਹੋ ਸਕੇ ਮੈਂਡ ਜੀ ਤੁਸੀਂ ਕੀ ਕਹਿਣਾ ਚਾਹੋਗੇ ਜੱਜ ਸਾਹਿਬ ਮੈਂ ਆਪਣੀਆਂ ਸਾਰੀਆਂ ਦਲੀਲਾਂ ਤਾਂ ਤੁਹਾਡੇ ਸਾਹਮਣੇ ਰੱਖ ਹੀ ਦਿੱਤੀਆਂ ਨੇ ਕਿ ਜੇ ਇੱਦਾਂ ਹੀ ਸਾਰਿਆਂ ਨੂੰ ਨੌਕਰੀਆਂ ਮਿਲਣ ਲੱਗ ਗਈਆਂ ਫਿਰ ਤਾਂ ਕੋਈ ਪੜ੍ਹੇਗਾ ਹੀ ਨਹੀਂ ਅਤੇ ਤੁਹਾਨੂੰ ਵੀ ਪਤਾ ਹੈ ਕਿ ਕਲਚਰ ਦੇ ਨਾਲ ਨਾਲ ਸਟੱਡੀ ਵੀ ਕਿੰਨੀ ਜ਼ਰੂਰੀ ਹੈ ਦੈਟਸ ਆਲ ਮਾਈ ਲਾਰਡ ਜੱਜ ਸਾਹਿਬ ਇਹਨਾਂ ਦਾ ਪੱਖ ਤਾਂ ਤੁਸੀਂ ਸੁਣ ਲਿਆ ਪਰ ਹਕੀਕਤ ਕੁਝ ਹੋਰ ਹੈ ਜੀ ਇਕੱਲਾ ਪੜ੍ਹੇ ਲਿਖੇ ਹੋਣਾ ਜ਼ਰੂਰੀ ਨਹੀਂ ਤੁਸੀਂ ਮੈਨੂੰ ਦੇਖ ਲਓ ਮੈਂ ਪੜ੍ਹੇ ਲਿਖੇ ਹੋਣ ਦੇ ਬਾਵਜੂਦ ਵੀ ਸੱਭਿਆਚਾਰ ਨੂੰ ਬਚਾਉਣ ਵਾਸਤੇ ਭੰਗੜਾ ਪਾ ਰਿਹਾ ਜੇ ਇੱਦਾਂ ਹੀ ਸਾਰਾ ਕੁਝ ਚੱਲਦਾ ਰਿਹਾ ਤਾਂ ਸਾਰੇ ਨੌਜਵਾਨਾਂ ਨੇ ਬਾਹਰ ਚਲੇ ਜਾਣਾ ਜੱਜ ਸਾਹਿਬ ਫਿਰ ਨਾ ਇੱਧਰ ਕੋਈ ਨੌਜਵਾਨ ਲੱਭਣਾ ਨਾ ਗਿੱਧਾ ਨਾ ਭੰਗੜਾ ਨਾ ਸੱਭਿਆਚਾਰ ਬਸ ਲੱਭਣੇ ਆ ਅਤੇ ਨਸ਼ੇ ਕਰਦੇ ਨੌਜਵਾਨ ਇਸੇ ਕਰਕੇ ਕਹਿ ਰਿਹਾ ਜੱਜ ਸਾਹਿਬ ਮੈਂ ਤਾਂ ਤੁਹਾਡੇ ਅੱਗੇ ਇਹੀ ਬੇਨਤੀ ਕਰਦਾ ਕਿ ਜਿਵੇਂ ਸਾਰਿਆਂ ਵਾਸਤੇ ਕੋਟਾ ਉਵੇਂ ਸਾਡੇ ਵਾਸਤੇ ਵੀ ਇੱਕ ਕੋਟਾ ਬਣਾਇਆ ਜਾਵੇ ਕਿਉਂਕਿ ਆਪਾਂ ਸੱਭਿਆਚਾਰ ਨੂੰ ਬਚਾਉਣ ਵਾਸਤੇ ਪੂਰਾ ਸਹਿਯੋਗ ਦੇ ਸਕੀਏ ਮੈਂ ਤਾਂ ਤੁਹਾਨੂੰ ਇਹੀ ਕਹਿਣਾ ਚਾਹੁੰਦਾ ਜੱਜ ਸਾਹਿਬ ਦੇਖੋ ਇਹਨਾਂ ਦੀਆਂ ਗੱਲਾਂ ਸੁਣਨ ਤੋਂ ਬਾਅਦ ਅਦਾਲਤ ਇਸ ਨਤੀਜੇ ਤੇ ਪਹੁੰਚੀ ਹੈ ਕਿ ਇਹ ਮਿਹਨਤ ਕਰਦੇ ਨੇ ਹਰ ਇੱਕ ਬੰਦੇ ਦੀ ਖੁਸ਼ੀ ਵਿੱਚ ਸ਼ਾਮਿਲ ਹੁੰਦੇ ਨੇ ਪੰਜਾਬ ਦੇ ਕਲਚਰ ਤੇ ਸੱਭਿਆਚਾਰ ਨੂੰ ਸੰਭਾਲ ਕੇ ਰੱਖਿਆ ਹੋਇਆ ਇਹਨਾਂ ਨੇ ਮੈਂ ਨੇਤਾ ਜੀ ਅੱਗੇ ਅਪੀਲ ਕਰਦਾ ਕਿ ਇਹਨਾਂ ਦੀ ਸਮੱਸਿਆ ਨੂੰ ਸਰਕਾਰ ਤੱਕ ਪਹੁੰਚਾਓ ਤਾਂ ਕਿ ਇਹਦਾ ਕੋਈ ਹੱਲ ਨਿਕਲ ਸਕੇ ਸਰ ਮੈਂ ਇਹਨਾਂ ਦੀ ਸ਼ਿਕਾਇਤ ਸਰਕਾਰ ਤੱਕ ਜ਼ਰੂਰ ਲੈ ਕੇ ਜਾਵਾਂਗਾ ਅਤੇ ਕੋਈ ਚੰਗੀ ਨੌਕਰੀ ਲੱਗ ਸਕੇ ਇਹਦੀ ਪੂਰੀ ਕੋਸ਼ਿਸ਼ ਕਰਾਂਗਾ ਵੇਖਿਆ ਫਿਰ ਅੱਜ ਤਾਂ ਮੈਂਡੀ ਜੀ ਨੇ ਸਾਡੇ ਵੱਲੋਂ ਤਾੜੀਆਂ ਵਜਾਤੀਆਂ ਕਿਉਂ ਮੈਂਡੀ ਜੀ ਤੂੰ ਜ਼ਿਆਦਾ ਖੁਸ਼ ਨਾ ਹੋ ਤੇਰੇ ਨੂੰ ਆਖੀ ਨੇ ਸਿਰਫ ਦਿਲ ਜਿੱਤਿਆ ਹੈ ਕੇਸ ਨਹੀਂ ਸਾਡੀ ਤਾਂ ਕਿਸਮਤ ਹੀ ਖਰਾਬ ਹੈ ਨਾ ਅਸੀਂ ਦਿਲ ਜਿੱਤ ਪਾ ਰਹੇ ਅਤੇ ਨਾ ਕੇਸ ਉਹ ਰੁਕ ਜਾਓ ਲੜਾਈ ਨਾ ਸ਼ੁਰੂ ਕਰੋ ਪਹਿਲਾਂ ਸਾਰੇ ਜਾਣੇ ਮੇਰੀ ਬੋਲੀ ਸੁਣ ਲਓ ਉਹ ਬਾਰੀ ਬਰਸੀ ਖੱਟਣ ਗਿਆ ਸੀ ਬਾਰੀ ਬਰਸੀ ਖੱਟਣ ਗਿਆ ਸੀ ਖੱਟ ਕੇ ਲਿਆਂਦੀ ਟੋਕਰੀ ਪ੍ਰੋਗਰਾਮ ਤੁਹਾਡੇ ਫ੍ਰੀ ਲਾਵਾਂਗੇ ਜੇ ਸਾਨੂੰ ਮਿਲ ਗਈ ਨੌਕਰੀ ਪ੍ਰੋਗਰਾਮ ਮੇਲੇ ਲੱਗਦੇ